हाँ जी, सत श्री अकाल जी सारे ट्रक ड्राइवर वीरां नूं। मेरा नाम जैसी गिल लैंगली वोल्वो डीलरशिप तो ਤੁਹਾਨੂੰ मैं एक बारी फिर याद करवाना चाहुंदा बई अज मार्च की हो गई 1 तरीक। सो हर एक 1 तरीक नूं मैं तुहानूं जस्ट अ रिमाइंडर देना चाहुंदा भी आपां किहड़ियां चीज़ां चैक करनियां ने। उदां तां मैनूं पता तुसीं प्रोफैशनल ड्राइवर हो, तुसीं ये सारियां चीज़ां आम ही चैक करते रहने हो, पर दिस इज़ जस्ट अ रिमाइंडर ताकि कई बारी ਆਪਾਂ ਭੁੱਲ ਜਾਂਦੇ ਆ ਜਾਂ ਆਪਣੇ ਕੋਲ ਟਾਈਮ ਨਹੀਂ ਹੁੰਦਾ। ਸੋ ਪਹਿਲੀ ਗੱਲ ਤਾਂ ਹੈਗੀ ਆ ਵੀ ਆਪਾਂ ਆਇਲ ਚੈੱਕ ਕਰਨਾ। ਅੱਜ ਜਦੋਂ ਵੀ ਟਾਈਮ ਲੱਗੇ ਜਾਂ ਕੱਲ੍ਹ ਨੂੰ ਤਾਂ ਪਲੀਜ਼ ਆਪਣਾ ਇੰਜਨ ਆਇਲ ਚੈੱਕ ਕਰੋ, ਅਤੇ ਨਾਲ ਹੀ ਮੇਕ ਸ਼ੋਰ ਵੀ ਤੁਸੀਂ ਆਪਣਾ ਕੂਲੈਂਟ ਲੈਵਲ ਚੈੱਕ ਕਰੋ। ਅਤੇ ਡੈਵਕੋ ਫਿਲਟਰ ਆ ਜਿਹੜਾ ਫਿਊਲ ਫਿਲਟਰ ਪੈਸੇਂਜਰ ਸਾਈਡ ਦੇ ਸਟੀਅਰ ਟਾਇਰ ਕੋਲ ਹੁੰਦਾ, ਉਹ ਫਿਊਲ ਫਿਲਟਰ ਵੀ ਚੈੱਕ ਕਰੋ ਵੀ ਉਹ ਕਿੰਨਾ ਕੁ ਭਰਿਆ ਹੋਇਆ, ਰਾਈਟ, ਤਾਂ ਕਿ ਕਿਤੇ ਤੁਹਾਨੂੰ ਉਹ ਰਿਪਲੇਸ ਕਰਨ ਦੀ ਲੋੜ ਨਾ ਹੋਵੇ। ਅਤੇ ਆਪਣਾ ਜਿਹੜਾ 에ਅਰ ਫਿਲਟਰ ਆ ਉਹ ਵੀ ਚੈੱਕ ਕਰੋ ਵੀ ਉਹ ਕਿੰਨਾ ਕੁ ਭਰਿਆ ਹੋਇਆ ਜਾਂ ਉਹ ਕਦੋਂ ਚੇਂਜ ਕਰਨ ਵਾਲਾ। ਉਹਦੇ ਨਾਲ ਨਾਲ ਆਪਾਂ ਟਾਇਰਾਂ ਦਾ ਪ੍ਰੈਸ਼ਰ ਚੈੱਕ ਕਰਨਾ, ਸਾਰੇ ਟਾਇਰਾਂ ਦੀ ਹਵਾ ਚੈੱਕ ਕਰਨੀ ਆ ਬੇਸਿਕਲੀ। ਅਤੇ ਮੇਕ ਸ਼ੋਰ ਸਾਰੇ ਟਾਇਰ 100 PSI 'ਤੇ ਨੇ। ਜੇ ਤੁਹਾਡੇ ਅਕੋਰਡਿੰਗਲੀ ਤੁਸੀਂ ਆਪਣਾ ਪ੍ਰੈਸ਼ਰ ਰੱਖਿਆ ਹੋਇਆ ਦੈਟਸ ਫਾਈਨ, ਵੈਲ ਐਂਡ ਗੁੱਡ, ਪਰ ਜੇ 100 PSI ਕਰ ਲਓਗੇ ਤਾਂ ਕੋਈ ਨੁਕਸਾਨ ਨਹੀਂ ਹੈਗਾ। ਅਤੇ ਉਸ ਤੋਂ ਮਗਰੋਂ ਆਪਾਂ ਪਹਿਲੀ ਨੂੰ ਆਪਣਾ ਜਿਹੜਾ ਡਰਾਈਵਰ ਸਾਈਡ ਦੇ ਸਟੈਪ ਖੋਲ੍ਹ ਕੇ ਅਤੇ ਜਿਹੜਾ ਬੈਟਰੀਆਂ ਵਾਲਾ ਬਾਕਸ ਆ ਉਹਦਾ ਜਿਹੜਾ ਟਾਪਾ ਖੋਲ੍ਹ ਕੇ ਆਪਾਂ ਥੱਲੇ ਬੈਟਰੀਆਂ ਦੇ ਟਰਮੀਨਲ ਚੈੱਕ ਕਰਨੇ ਆ ਕਿ ਉਹ ਸਾਰੇ ਟਰਮੀਨਲ ਨੇ ਜਿਹੜੇ ਉਹ ਕਲੀਨ ਨੇ। ਜੇ ਉਹ ਨਹੀਂ ਕਲੀਨ ਤਾਂ ਪਲੀਜ਼ ਉਹਨਾਂ ਨੂੰ ਸਾਫ਼ ਕਰਿਓ। ਇੰਡੀਆ 'ਚ ਤਾਂ ਅਸੀਂ ਕੋਕ ਡੋਲ ਦਿੰਦੇ ਹੁੰਦੇ ਸੀ, ਕੋਕ ਡੋਲ ਕੇ ਉਹਨਾਂ 'ਤੇ ਉਹ ਉਬਲ ਜੇ ਕੇ ਉਹ ਕਰੋਜਨ ਲੈ ਜਾਂਦਾ ਸੀਗਾ। ਇੱਥੇ ਤੁਸੀਂ ਕੀ ਕਰਨਾ, ਉਹਨਾਂ ਨੂੰ ਸਾਫ਼ ਕਰਕੇ ਅਤੇ ਸਿਲੀਕੋਨ ਦੀ ਸਪਰੇਅ ਮਾਰ ਦੇਣੀ ਆ, ਇਲੈਕਟ੍ਰੀਕਲ ਸਪਰੇਅ ਹੁੰਦੀ ਆ, ਉਹ ਸਪਰੇਅ ਮਾਰ ਦਿਓ। ਉੱਥੇ ਵੀ ਮਾਰ ਦਿਓ, ਜਿਹੜੀ ਫਰੇਮ ਨਾਲ ਗਰਾਊਂਡ ਵਾਲੀ ਵਾਇਰ ਲੱਗੀ ਹੁੰਦੀ ਆ ਉਹ ਗਰਾਊਂਡ ਵਾਲੀ ਵਾਇਰ 'ਤੇ ਵੀ ਸਪਰੇਅ ਮਾਰ ਦਿਓ, ਤਾਂ ਕਿ ਜਿਹੜੇ ਤੁਹਾਡੇ ਇਲੈਕਟ੍ਰੀਕਲ ਸਿਸਟਮ ਆ ਉਹਦੇ ਵਿੱਚ ਕਰੋਜਨ ਨਾ ਲੱਗੇ। ਉਸ ਤੋਂ ਮਗਰੋਂ ਬੈਟਰੀਆਂ ਦੇ ਥੱਲੇ ਹੀ ਆਪਣੇ 에ਅਰ ਟੈਂਕ ਨੇ, ਉਹ 에ਅਰ ਟੈਂਕਾਂ ਦੀ ਤੁਸੀਂ ਹਵਾ ਕੱਢਣੀ ਆ, ਉਹਨਾਂ ਨੂੰ ਡੰਪ ਕਰਨਾ ਬੇਸਿਕਲੀ 에ਅਰ ਟੈਂਕਾਂ ਨੂੰ। ਸੋ ਉਹ 에ਅਰ ਟੈਂਕਾਂ ਦੀ ਹਵਾ ਵੀ ਅੱਜ ਹੀ ਕੱਢਣੀ ਆ ਤੁਸੀਂ, ਅਤੇ ਮੇਕ ਸ਼ੋਰ ਉਹ ਵੀ ਤੁਸੀਂ ਧਿਆਨ ਨਾਲ ਕੱਢਦੇ ਰਿਹਾ ਕਰੋ, ਪਰ ਜੇ ਨਹੀਂ ਕੀਤਾ ਤਾਂ ਹੁਣ ਕਰ ਲਓ। ਸੋ ਇਹ ਸੀਗੀ ਮੇਰੀ ਬੇਸਿਕਲੀ ਤੁਹਾਨੂੰ ਛੋਟਾ ਜਿਹਾ ਰਿਮਾਈਂਡਰ ਤੁਹਾਨੂੰ ਯਾਦ ਕਰਾਉਣ ਦੇ ਲਈ। ਅਤੇ ਬਾਕੀ ਬਸ ਵੀਰਿਓ ਆਪਣਾ ਡਰਾਈਵ ਸੇਫ ਅਤੇ ਕੀਪ ਔਨ ਟਰੱਕਿੰਗ, ਅਤੇ ਥੈਂਕ ਯੂ ਵੈਰੀ ਮੱਚ।